بسم اللہ الرحمن الرحیم، الحمدللہ رب العالمین، الرحمن الرحیم، مالک یوم الدین، ایاک نعبد و ایاک نستعین، اہدنا الصراط المستقیم، صراط الذین انعمت علیہم غیر المغضوب علیہم ولا الضالین. بسم اللہ الرحمن الرحیم. قل هو اللہ احد، اللہ الصمد، لم یلد ولم یولد ولم یکن له کفوا احد. بسم اللہ الرحمن الرحیم. قل هو اللہ احد، اللہ الصمد، لم یلد ولم یولد ولم یکن له کفوا احد. بسم اللہ الرحمن الرحیم. قل هو اللہ احد، اللہ الصمد، لم یلد ولم یولد ولم یکن له کفوا احد. بسم اللہ الرحمن الرحیم. اللہم کن ولیک الحجۃ ابن الحسن صلواتک علیہ وعلی آبائہ فی ہذہ الساعۃ وفی کل ساعۃ من ساعات لیل و النہار ولیا و حافظا و قائدا و ناصرا و دلیلا و عینا حتی تسکنہ ارضک طوعا و تمتعہ فیہا طویلا یا کاشف الکرب عن وجہ الحسین اکشف کربی بحق اخیک الحسین. میرا اللہ عظمت اہل بیت صدقہ سورت فاتحہ سورت توحید ثواب مرحومہ مغفورہ دے روح پرفتون پہنچا. میرا اللہ مرحومہ دے درجات بلند فرما. کنیزی جناب سیدہ زہرا صلوات اللہ علیہ نصیب فرما. صلی علی محمد و آل محمد واجل فرج آل محمد. نعرہ تکبیر علی دے خالق دا نام باواز بلند چاو. نعرہ تکبیر، نعرہ رسالات، نعرہ رسالات، نعرہ حیدری. اونچی آواز نال نعرہ حیدری، حسینیات، یزیدیات، اہل بیت دے دشمنہ تے لانات، باواز بلند صلوات. اعوذ باللہ من الشیطان اللین رجیم. بسم اللہ الرحمن رحیم. صلوات اللہم صلی اللہ علیہ وسلم. الحمدللہ رب العالمین، الصلاۃ والسلام علی من کان نبیا و آدم بین الماء والتین. اچھی صلوات اللہم صلی اللہ علیہ وسلم وعلى آله الطيبين الطاهرين المعصومين. اما بعد، فقد قال الله تبارك وتعالى في كتابه المجيد بسم الله الرحمن الرحيم وبالوالدين احسانا صلوات اللہم صلوات. صلوات دا پڑھنا عظیم عبادت ہے. باواز بلند صلوات پڑھو. تھوڑی جی آواز زیادہ کر، تھوڑی جی، تھوڑی جی، تھوڑی جی ودھا، تھوڑی جی ودھا تو ودھا. ہاں، جس مرحوماں دے اصالے ثواب واسطے مجلس ہے، انہاں دے درجات دی بلندی واسطے باواز بلند صلوات پڑھو. اللہم صل. میرے بزرگو، ایک مرحومہ مغفورہ دے اصالے ثواب واسطے اسا سارے جمع ہیں. کل یقیناً ساری واری بھی آنی ہے. موت حقے، موت کنو نہ انکارے تے نہ فرارے. ایک بندہ
ਆਪਣੀ ਜ਼ਈਫਾ ਵਾਲਦਾ ਕੋ ਮੋਢੇ ਤੇ ਚਾ ਕੇ ਹੱਜ ਕਰਾ ਰਹੀ ਹੈ। ਬੁੱਢੜੀ ਮਾਂ ਕੋ ਸੈਯਦਾਦਾ ਜ਼ਈਫਾ ਮਾਂ ਕੋ ਮੋਢੇ ਤੇ ਬਿਲਾ ਕੇ ਮਨਾਸਿਕ ਹੱਜ ਅਦਾ ਵਦਾ ਕਰੇਂਦੇ। ਬਿਸਮਿਲਲਾਹ ਸਰ ਦੌਰਾਨ ਏ ਤਵਾਫ ਜ਼ਈਫਾ ਮਾਂ ਕੋ ਮੋਢੇ ਤੇ ਚਾ ਕੇ ਬੰਦਾ ਹੱਜ ਵਦਾ ਕਰੇਂਦੇ ਦੌਰਾਨ ਏ ਤਵਾਫ ਈ ਬੰਦੇ ਦੀ ਨਿਗਾਹ ਚੌਥੇ ਇਮਾਮ ਤੇ ਪੈ ਗਈ। ਤਵਾਫ ਦੌਰਾਨ ਤਵਾਫ ਹੀ ਬੰਦੇ ਦੀ ਨਿਗਾਹ ਚੌਥੇ ਇਮਾਮ ਤੇ ਪੈ ਗਈ। ਤਵਾਫ ਕੋ ਮੁਕੰਮਲ ਕਰਕੇ ਇਮਾਮ ਦੀ ਖਿਦਮਤ ਦੇ ਵਿੱਚ ਆ ਕੇ ਆਦੇ ਫਰਜ਼ੰਦ ਰਸੂਲ ਮੇਰਾ ਸਲਾਮ ਮੌਲਾ ਫਰਮਾਇੰਦੇ ਨੇ ਮੇਰਾ ਵੀ ਸਲਾਮ। ਇਹ ਬੰਦਾ ਦੇਖ ਕੇ ਆਦੇ ਮੌਲਾ ਇਹ ਮੇਰੀ ਜ਼ਈਫਾ ਮਾਂ ਹੈ, ਇਹ ਤੁਰ ਨਹੀਂ ਸਕਦੀ, ਮੋਢਿਆਂ ਤੇ ਚਾਹ ਕੇ ਮੈਂ ਇਹਨਾਂ ਕੋ ਹੱਜ ਕਰਾਏ। ਮੌਲਾ ਫਰਮਾਇੰਦੇ ਨੇ ਬਹੁ ਚੰਗਾ ਕੀਤਾ ਜੀ। ਅੱਜ ਅਸੀਂ ਮੈਂ ਪੁੱਛਣਾ ਇਹ ਚਾਹੁੰਦਾ ਜਿਹੜੇ ਮਾਂ ਦੇ ਹਕੂਕ ਮੇਰੇ ਉੱਤੇ ਵਾਜਿਬ ਹਨ ਉਹ ਤਾਂ ਅਦਾ ਥੀ ਨਾ ਗਏ। ਇਮਾਮ ਨੇ ਬੜੇ ਗੌਰ ਨਾਲ ਲਿਠਾ ਤੇ ਇਮਾਮ ਫਰਮਾਇੰਦੇ ਨੇ ਇਤਨਾ ਜਲਦੀ, ਥੋੜ੍ਹੀ ਜਿਹੀ ਤਵੱਜੋ ਕਰੇ ਸੋ ਮੇਰੇ ਵਾਲੇ ਪਾਸੇ ਥੋੜ੍ਹੀ ਜਿਹੀ, ਮੈਂ ਮੁਕਾਈ ਖੜਾ ਲੰਬੀ ਮਜਲਿਸ ਮੈਂ ਪੜ੍ਹਨੀ ਕੋਈ ਨਹੀਂ, ਟਾਈਮ ਹੀ ਕੋਈ ਨਹੀਂ। ਇਮਾਮ ਫਰਮਾਇੰਦੇ ਨੇ ਇਤਨਾ ਜਲਦੀ ਆਦੇ ਮੌਲਾ ਦੇਖੋ ਮੈਂ ਘਰੋਂ ਚਾਹੇ ਇੱਤਾ ਘਿਨ ਆਇਆ ਸਾਰੇ ਮੁਨਾਸਿਕ ਹੱਜ ਮੈਂ ਮਾਂ ਕੋ ਮੋਢੇ ਤੇ ਚਾਹ ਕੇ ਕਰਾਇਨ, ਮੈਂ ਤੁਹਾਡੀ ਖਿਦਮਤ ਗੁਜ਼ਾਰਿਸ਼ ਖੜਾ ਕਰੇ ਨਾ ਮਾਂ ਦੇ ਹਕੂਕ ਤੋਂ ਅਦਾ ਥੀ ਗਏ। ਤੁਸਾਂ ਫਰਮਾਏ ਇਤਨਾ ਜਲਦੀ, ਇਮਾਮ ਨੇ ਫਰਮਾਇਆ ਗੌਰ ਨਾਲ ਸੁਣ ਗਿਨ, ਜਿਹੜਾ ਮਾਂ ਦੇ ਤੂੰ ਸ਼ਿਕਮ ਵਿੱਚ ਹੋਵੇਂ ਨਾ ਅਤੇ ਤੂੰ ਕਰਵਟ ਤਬਦੀਲ ਕਰੇ ਨਾ ਹੋਵੇਂ ਅਤੇ ਤੇਰੀ ਮਾਂ ਕੋ ਤਕਲੀਫ ਹੁੰਦੀ ਹੈ ਨਾ, ਹਾਲੇ ਤੱਕ ਇੱਕ ਕਰਵਟ ਦੀ ਤਕਲੀਫ ਦਾ ਬਦਲਾ ਹੀ ਬਰਾਬਰ ਨਹੀਂ ਹੋਇਆ। ਇਹ ਬੰਦਾ ਡੇ ਕਿਆ ਦੇ ਫਰਜ਼ੰਦ ਰਸੂਲ ਮੈਂ ਛੋਟਾ ਹਮ ਇੰਨਾ ਮੇਕੂ ਚਾਇਆ ਹਈ, ਅੱਜ ਇਹ ਜ਼ਈਫ ਥੀ ਗਿਨ ਮੈਂ ਇਨ੍ਹਾਂ ਕੁਚਾਈ ਵਧਾਂ, ਇੰਨਾ ਵੀ ਮੈਂ ਕੁਚਾਇਆ, ਮੈਂ ਵੀ ਨਾ ਕੁਚਾਇਆ, ਬਦਲਾ ਬਰਾਬਰ ਹੋ ਗਿਆ। ਮੇਰੇ ਇਮਾਮ ਨੇ ਫਰਮਾਇਆ ਅਗਰ ਇਹਾ ਗਾਲ ਤੁਸਾਂ ਆਪ ਸਮਝ ਵਨੇ ਹਾਂ ਤਾਂ ਵੱਧ ਅਸਾਂ ਕਿਉਂ ਆਇਆ ਹੈ। ਹਰ ਬੰਦੇ ਤੱਕ ਮੇਰੀ ਗਾਲ ਹੀ ਕੋਈ ਨਹੀਂ ਪਹੁੰਚੀ, ਹਰ ਬੰਦੇ ਤੱਕ ਇਹਾ ਗਾ ਅਗਰ ਇਹਾ ਗਾਲ ਤੁਸਾਂ ਆਪ ਹੀ ਸਮਝ ਵਨੇ ਹਾਂ ਤਾਂ ਵੱਧ ਅਸਾਂ ਕਹਿਨਾਤ ਦੇ ਹਾਦੀ ਬਣ ਕੇ ਆਦੇ ਮੌਲਾ ਇਹ ਗੱਲ ਤਾਂ ਮੇਰੇ ਕੋ ਸਮਝ ਨਹੀਂ ਪਈ ਆਉਂਦੀ, ਇੰਨਾ ਮੇਰੇ ਕੁਛ ਆਇਆ, ਮੈਂ ਇੰਨਾ ਕੁਛ ਆਇਆ, ਹੱਥ ਪੈਰ ਉਂਗਲੇ ਮੇਰੇ ਵੀ ਹਨ ਤਾਕਤ ਨਹੀਂ, ਤੁਰ ਫਿਰ ਨਮ ਸਕਦਾ, ਇੰਨਾ ਮੇਰੇ ਕੁਛ ਆਇਆ, ਹੁਣ ਇੰਨੇ ਦੇ ਵੀ ਹੱਥ ਪੈਰ ਹਨ ਕਮਜ਼ੋਰ ਹੋ ਗਏ ਨੇ, ਇਹ ਵੀ ਤੁਰ ਫਿਰ ਨਹੀਂ ਸਕਦੇ, ਇੰਨਾ ਮੇਰੇ ਕੁਛ ਆਇਆ ਤੇ ਮੈਂ ਇੰਨਾ ਕੁਛ ਆਇਆ, ਬਦਲਾ ਬਰਾਬਰ। ਇਮਾਮ ਨੇ ਫਰਮਾਇਆ ਅਗਰ ਤੇਰੀ ਗਾਲ ਹੀ ਹਾਂ ਮਨ ਵੀ ਖਿਦੀ ਵਜੇ ਨਾ ਵਲਾ ਵੀ ਗੌਰ ਨਾਲ ਸੋਚ ਤੇ ਸਮਝ ਗਏ ਇਹਨਾਂ ਤੇ ਕੋ ਕਿਹੜੀ ਕਿਹੜੀ ਹਾਲਤ ਚ ਆਇਆ, ਓਏ ਹੋਏ ਇਹਨਾਂ ਤੇ ਕੋ ਕਿਹੜੀ ਕਿਹੜੀ ਹਾਲਤ ਦੇ ਵਿੱਚ ਆਇਆ। ਆਦੇ ਮੌਲਾ ਚਾਇਆ ਇਹਨਾਂ ਵੀ ਤੇ ਚਾਇਆ ਮੈਂ ਵੀ, ਬਦਲਾ ਬਰਾਬਰ ਹੋ ਗਿਆ। ਇਮਾਮ ਨੇ ਫਰਮਾਇਆ ਤੇਰੀ ਗਾਲ ਮਨ ਗਿਦੀ ਵਜੇ ਵੱਤ ਵੀ ਇਹਨਾਂ ਦਾ ਇੱਕ ਹਿੱਸਾ ਵੱਧ ਹੈ, ਇਹੋ ਹਿੱਸਾ ਸਮਝਣਾ, ਵੱਤ ਵੀ ਇਹਨਾਂ ਦਾ ਇੱਕ ਹਿੱਸਾ ਵੱਧ ਹੈ। ਅਦੇ ਮੌਲਾ ਵੱਧ ਕਿਵੇਂ, ਇਹਨਾਂ ਮੈਂ ਕੁਛ ਆਇਆ, ਮੈਂ ਇਹਨਾਂ ਕੁਛ ਆਇਆ ਤੇ ਵੱਧ ਕਿਉਂ ਗਿਆ। ਇਮਾਮ ਨੇ ਫਰਮਾਇਆ ਤੂੰ ਛੜਾ ਚੇਂਦਾ ਹਾਵੇਂ, ਇਹ ਤੇ ਕੁਛ ਚੇਂਦੇ ਵੀ ਹਨ, ਵਯੂਰੀ ਦਾਨੇ ਬਕਾ ਔਕਾ, ਤੇਰੀ ਲੰਬੀ ਜ਼ਿੰਦਗੀ ਵਾਸਤੇ ਦੁਆ ਹੀ ਮੰਗਦੇ ਹੁੰਦੇ ਹਨ। ਤੂੰ ਛੜਾ ਚੇਂਦਾ ਹਾਵੇਂ ਚਈ ਵਧੇ ਤੇ ਦੁਆ ਨਹੀਂ ਵੀ ਮੰਗਦਾ, ਤੂੰ ਆਦੇ ਤੁਰਦੇ ਫਿਰਦੇ ਹੀ ਤੁਰ ਵਜਨ, ਉਹ ਤੇ ਕੁ ਚੇਂਦੇ ਵੀ ਹਨ, ਤੇਰੀ ਲੰਬੀ ਜ਼ਿੰਦਗੀ ਵਾਸਤੇ
ਦੁਆਈ ਮੰਗਦੇ ਹਨ। ਜਿਨ੍ਹਾਂ ਜਿਨ੍ਹਾਂ ਦੇ ਵਾਲਦੈਨ ਜ਼ਿੰਦਾ ਹੈ ਨਾ, ਉਹ ਨਿਮਤ ਮੁਯੱਸਰ ਹੈ, ਉਹ ਬੰਦੇ ਖਿਦਮਤ ਕਰਨ। ਜਿਨ੍ਹਾਂ ਦੇ ਤੁਰ ਗਏ, ਖਾਲਿਕ ਨੇ ਫਰਮਾਇਆ ਉਹਨਾਂ ਦਾ ਨਾਮ ਅਮਾਲ ਮੈਂ ਅੱਲਾਹ ਨੇ ਖੁੱਲ੍ਹਾ ਰੱਖਿਆ ਹੋਏ, ਤੂੰ ਬੰਦ ਕਰ ਦੇਵੇਂ ਤਾਂ ਤੇਰੀ ਆਪਣੀ ਮਰਜ਼ੀ ਹੈ। ਜਿਨ੍ਹਾਂ ਦੇ ਜ਼ਿੰਦਾ ਹਨ, ਜ਼ਿੰਦਗੀ ਦਰਾਜ਼ ਹੋਵੇ, ਉਹ ਖਿਦਮਤ ਕਰਨ। ਜਿਨ੍ਹਾਂ ਦੇ ਤੁਰ ਗਏ, ਉਹਨਾਂ ਦੇ ਵਰਸਾ ਇੱਥੋਂ ਬਹਿ ਕੇ ਵੀ ਉਹਨਾਂ ਦੀ ਖਿਦਮਤ ਕਰ ਸਕਦੇ ਹਨ। ਅਲੀ ਮੌਲਿਕ ਸਫ਼ਰ ਤੋਂ ਵਾਪਸ ਵੱਲਿਆਂ ਦੇਣ, ਕਾਫਲੇ ਦੇਣ ਦੋ ਹਿੱਸੇ, ਪਿਛਲੇ ਹਿੱਸੇ ਦੇ ਨਾਲ ਮੇਰੇ ਇਮਾਮ ਸਫ਼ਰ ਪਿਕ ਰਹਿੰਦੇ ਨੇ ਅਤੇ ਕਾਫਲੇ ਦਾ ਅਗਲਾ ਹਿੱਸਾ ਰੁਕ ਗਏ। ਅਲੀ ਮੌਲਿਕ ਕਰੀਬ ਆ ਕੇ ਸਾਹਬਕ ਨੂੰ ਪੁੱਛਦੇ ਨੇ, ਤੁਸਾਂ ਕਿਉਂ ਰੁਕ ਗਏ ਵੇ? ਸਾਹਬ ਅੜੇ ਕਿਹਾ ਦੇਣ, ਯਾ ਅਲੀ, ਸਾਹਮਣੇ ਰਸਤੇ ਦੇ ਉੱਤੇ ਇੱਕ ਜੰਗਲ ਦਾ ਸ਼ੇਰ ਬੈਠੇ। ਅਲੀ ਮੌਲਿਕ ਠੱਡਾ ਸਾਹ ਭਰ ਕੇ ਫਰਮਾਉਂਦੇ ਨੇ, ਮੈਂ ਸਮਝ ਗਿਆ ਜੋ ਇਹ ਕਿਉਂ ਬੈਠੇ। ਭਲਾ ਹੋਵੇ ਬਈ, ਭਲਾ ਹੋਵੇ, ਭਲਾ ਹੋਵੇ, ਭਲਾ ਹੋਵੇ। ਬੜੀ ਸੋਹਣੀ ਹਾਏ ਕੀਤੀ ਆਈ, ਤੇਰੀ ਤਵੱਜੋ ਤੋਂ ਸਦਕੇ ਜਾਵਾਂ। ਫਰਮਾਉਂਦੇ ਮੈਂ ਸਮਝ ਗਿਆ ਜੋ ਕਿਉਂ ਬੈਠੇ। ਆਜ਼ਾਦਾ ਰਹੋ, ਪੜ੍ਹਿਆ ਲਿਖਿਆ ਮਜਮਾ ਉਲਮਾ ਕਰਾਮ ਮੌਜੂਦ ਹਨ। ਅਲੀ ਮੌਲਿਕ ਕਰੀਬ ਹਨ, ਸ਼ੇਰ ਨੇ ਸਰ ਝੁਕਾਏ, ਮੇਰੇ ਇਮਾਮ ਨੇ ਇਹਦੀ ਗਰਦਨ 'ਤੇ ਹੱਥ ਫੇਰੇ, ਇਹਦੀ ਬੋਲੀ 'ਚ ਬੋਲ ਕੇ, ਅਲੀ ਫਰਮਾਉਂਦੇ ਤੂੰ ਕਿਉਂ ਆਏ? ਸਯਾਦਾ ਜੰਗਲ ਦਾ ਸ਼ੇਰ ਬੋਲੇ, ਦੇਖਿਆ ਦੇ ਯਾ ਅਲੀ, ਮੈਂ ਜ਼ਈਫ ਥੀ ਗਿਆ, ਮੈਂ ਬੁੱਢੜਾ ਥੀ ਗਿਆ, ਜੰਗਲ ਦੇ ਹੈਵਾਨ ਮੇਰੇ ਸ਼ਿਕਾਰ ਦੇ ਵਿੱਚ ਮੁਖਲ ਥੀਂਦੇ ਨੇ। ਮੌਲਾ ਮੇਰੇ ਕੋ ਪਤਾ ਲੱਗਿਆ ਤੁਸਾਂ ਇੱਥੋਂ ਗੁਜ਼ਰਦੇ ਪਏ ਵੇ, ਮੈਂ ਤੁਹਾਡੇ ਰਸਤੇ 'ਤੇ ਆ ਬੈਠਾ, ਤੁਸਾਂ ਮੇਰੀ ਮਦਦ ਫਰਮਾਓ। ਮੌਲਾ ਫਰਮਾਉਂਦੇ ਨੇ, ਵਨ ਜੰਗਲ ਦੇ ਹੈਵਾਨਾਂ ਕੋ ਇਕੱਠਾ ਕਰ, ਉਹਨਾਂ ਕੋ ਸੜ ਕੇ ਆ, ਕਾਇਨਾਤ ਦੀ ਹਰ ਜਿਨਸ ਦਾ ਇਮਾਮ ਪਿਆ ਫਰਮਾਉਂਦੇ ਵੇ, ਵੱਤ ਇੰਝ ਨਾ ਕਰਾਏ। ਕੋਈ ਤਾਂ ਸੁਣਦਾ ਬੇਟਾ ਉਸੀ, ਸ਼ੇਰ ਚੁੱਪ ਕਰਕੇ ਤੁਰ ਪਏ। ਸ਼ੇਰ ਦੇ ਕੰਢੇ ਅਲੀ ਮੌਲਾ ਦੀ ਨਿਗਾਹ, ਅੱਖਾਂ ਨਹੀਂ ਕੁਛ ਸਾਵਣ ਦੇ ਬਦਲਣ, ਸ਼ੇਰ ਕੁੱਟਰਦਾ ਲਿਖ ਦਿਨ ਅਤੇ ਅਲੀ ਜੈਸਾ ਬਹਾਦਰ ਇਮਾਮ ਰੋਂਦੇ। ਸਾਹਿਬ ਅੜੇ ਕਿਹਾ ਦਿਨ, ਯਾ ਅਲੀ, ਸ਼ੇਰ ਤਾਂ ਟੁਰ ਗਿਆ, ਉਹ ਸਫ਼ਰ ਸ਼ੁਰੂ ਕਰੂੰ? ਮੌਲਾ ਫਰਮਾਉਂਦਾ, ਨਹੀਂ ਰੁਕੋ, ਚੰਦ ਮਿੰਟ ਗੁਜ਼ਰਿਆ, ਰੋਵਣਾ ਹੀ ਤਾਂ ਸਰਚਾ। ਅਲੀ ਮੌਲਾ ਡਿੱਠੇ, ਸ਼ੇਰ ਵਾਪਸ ਵੱਲੇ, ਇਕੱਲਾ ਨਹੀਂ ਆਇਆ, ਸ਼ੇਰ ਹੁਣ ਆਪਣੇ ਨਾਲ ਇੱਕ ਛੋਟਾ ਜਿਹਾ ਆਪਣਾ ਬੱਚਾ ਹੀ ਰਲਾਈ ਵਧੇ। ਕਰੀਬ ਆ ਕੇ ਆਦੇ, ਯਾ ਅਲੀ, ਤੁਸਾਂ ਮੇਰੀ ਮਦਦ ਫਰਮਾਈਏ, ਮੈਂ ਤੋਹਫ਼ਾ ਗਿਣ ਕੇ ਆਇਆ, ਇੱਕ ਆਪਣੇ ਨਾਲ ਮਦੀਨੇ ਗਿਣ ਵਜੋ, ਜੰਗਲ ਦਾ ਹੈਵਾਨ ਖੜਾ ਦੇ। ਮੌਲਾ ਮੈਂ ਕੋਈ ਯਕੀਨ ਹੈ ਤੁਹਾਡੀ ਔਲਾਦ ਖੁਸ਼ ਥੀ ਸੀ, ਤੁਹਾਡੀ ਔਲਾਦ ਖੁਸ਼ ਥੀ ਸੀ। ਅੱਲਾ ਗਵਾਹ ਹੈ, ਜਿਤਨੀ ਵੀ ਅਲੀ ਮੌਲਾ ਸ਼ੇਰ ਦਾ ਬੱਚਾ ਗਿਣ ਕੇ ਮਦੀਨੇ ਆ ਗਏ, ਜਿਤਨੀ ਵੀ ਮੇਰੇ ਇਮਾਮ ਦੀ ਔਲਾਦ ਹੈ ਨਾ, ਸਾਰੀ ਔਲਾਦ ਦੇ ਵਿੱਚੋਂ ਸ਼ੇਰ ਦੇ ਬੱਚੇ ਦੇ ਨਾਲ ਢੇਰ ਮੁਹੱਬਤ ਆ ਵੀ ਮੌਲਾ ਹੁਸੈਨ ਦੀ। ਵਾਹ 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 ਵਾਹ, ਢੇਰ ਮੁਹੱਬਤ ਮੌਲਾ ਹੁਸੈਨ ਦੀ, ਜਿਹੜੇ ਜੀ ਨੌਕਰਾਂ 'ਚ ਢੇਰ ਮੁਹੱਬਤ ਮੌਲਾ ਹੁਸੈਨ ਦੀ, ਜਿਹੜੇ ਪਾਸੇ ਸ਼ੇਰ ਅਲੀ ਮੌਲਾ ਦਾ ਫਰਜ਼ੰਦ ਵੇਂਦੇ ਨਾ, ਸ਼ੇਰ ਦਾ ਬੱਚਾ ਪਿੱਛੋਂ ਪਿੱਛੋਂ ਨਾ ਲੇ। ਇੱਕ ਜਣੇ ਅਲੀ ਮੌਲਾ ਨੇ ਫਰਮਾਇਆ, ਹੁਸੈਨ ਜੀ ਮੌਲਾ ਜੀ ਬਾਬਾ, ਮੇਰਾ ਲਾਲ ਤਾਂ ਆਪਣੇ ਸ਼ੇਰ ਦਾ ਕੋਈ ਨਾਂ ਹੀ ਰੱਖੇ। ਆਦਨ ਬਾਬਾ, ਨਾਂ ਤਾਂ ਮੈਂ ਤਾਂ ਕਰ ਰੱਖਾਂ ਜੇ ਮੈਂ ਕਦਾਂ ਹੀ ਕੁਛ ਸੱਡਾਂ ਤਾਂ, ਮੈਂ ਤਾਂ ਦਾਦਾ ਨਾ ਖੜਾ ਪੜਦਾ। ਬਾਬਾ, ਨਾਂ ਤਾਂ ਮੈਂ ਇਹਦਾ ਤਾਂ ਰੱਖਾਂ ਜੇ ਮੈਂ ਕਦਾਂ ਹੀ ਕੁਛ ਸੱਡਾਂ ਤਾਂ। ਅਲੀ ਮੌਲਾ ਫਰਮਾਉਂਦੇ, ਮੇਰਾ ਲਾਲ ਜੇ ਕਦਾਂ ਤੇ ਕੁਛ ਸੱਡਣਾ ਪਾਏ ਵੀ ਵੰਜੇ ਤਾਂ, ਬਾਬਾ ਜੋ ਤੁਸਾਂ ਨਾ ਰੱਖੋ ਨਾ ਮੇਰੇ ਕੋ ਮਨਜ਼ੂਰ ਹੈ। ਪਤਾ ਨਹੀਂ ਉਹ ਬੰਦਾ ਕਿਹੜਾ ਹੈ ਜਿਹੜਾ ਹਾਏ ਨਾ ਕਰੇ ਸੀ। ਅਲੀ ਮੌਲਾ ਫਰਮਾਉਂਦੇ, ਹੁਸੈਨ, ਮੈਂ ਅਲੀ ਨੇ ਤੇਰੇ ਸ਼ੇਰ ਦਾ ਨਾਂ ਰੱਖਿਆ ਅਬੁਲ ਹਾਰਿਸ। ਹੁਣ ਤਾਂ ਸਮਝ ਗਏ, ਨਾਂ ਰੱਖੀਜ ਗਏ ਜਿਹੜੇ ਸੈਯਦ ਬੈਠੇ ਨੇ ਉਹਨਾਂ ਕੋਲੋਂ ਮਾਫ਼ੀ ਮੰਗ ਕੇ ਮੈਂ ਜੁਮਲਾ ਪਿਆਦਾ, ਨਾਂ ਰੱਖੀਜ ਗਏ, ਆਲਮ ਸ਼ਬਾਬ ਦੇ ਵਿੱਚ ਸ਼ੇਰ ਨੇ ਕਦਮ ਰੱਖੇ, ਮਦੀਨੇ ਦੇ ਲੋਕ ਇਕੱਠੇ ਥੀ ਕੇ ਅਲੀ ਮੌਲਾ ਦੇ ਦਰਵਾਜ਼ੇ 'ਤੇ ਆ ਕੇ ਆਦਨ, ਯਾ ਅਲੀ, ਹੁਸੈਨ ਦਾ ਸ਼ੇਰ ਜਵਾਨ ਹੈ, ਹੁਸੈਨ ਕੋ ਆਖੋ ਇੰਕੋ ਟੋਰੇ। ਸਮਝੇ ਯਾਰ, ਹੁਸੈਨ ਕੋ ਆਖੋ ਇੰਕੋ ਰਵਾਨਾ ਕਰੇ। ਮੌਲਾ ਫਰਮਾਉਂਦੇ, ਟੋਰਨ ਦਾ ਜੋ ਆਖਦੇ ਹੋ, ਕਦਾਂ ਹੀ ਗਰੀਬ ਨੇ ਤੁਹਾ ਕੋ ਕੁਝ ਆਖਿਆ ਹੀ ਹੈ? ਨਹੀਂ ਯਾ ਅਲੀ, ਆਖਦਾ ਤਾਂ ਕੁਝ ਕਹਿ ਨਹੀਂ, ਅੱਖਾਂ ਬੰਦ ਕਰਕੇ ਮੱਥਾ ਰੱਖ ਕੇ ਇੱਥਾਂ ਹੀ ਦਰਵਾਜ਼ੇ 'ਤੇ ਸਤਾਰਾਂ ਦੇ ਸਵੇਰੇ ਅਸਾਂ ਇੱਥੋਂ ਗੁਜ਼ਰਦੇ ਹਾਂ, ਸ਼ਾਮ ਕੋ ਵਾਪਸ ਹਟਦੇ ਹਾਂ। ਮੌਲਾ, ਜੰਗਲ ਦਾ ਹੈਵਾਨ ਹੈ, ਸਕੋ ਡਰ ਲੱਗਦੇ। ਪਤਾ ਨਹੀਂ ਉਹ ਬੰਦਾ ਕਿਹੜਾ ਹੈ ਜਿਹੜਾ ਹਾਏ ਨਾ ਕਰੇ ਸੀ, ਜਿਹੜਾ ਇਹਨੇ ਆਖਿਆ ਨਾ ਜੰਗਲ ਦਾ ਹੈਵਾਨ ਹੈ, ਸਕੋ ਡਰ ਲੱਗਦੇ। ਅਲੀ ਮੌਲਾ ਦੀ ਰੀਛ ਹੰਝੂਆਂ ਦੇ ਨਾਲ ਤਰ ਹੋ ਗਈ, ਰੱਜ ਰੋ ਕੇ ਅਲੀ ਮੌਲਾ ਜ਼ਮੀਨ 'ਤੇ ਬਹਿ ਕੇ ਹਰ ਨਬੀ ਦੇ ਸਾਹਬੀ ਤੋਂ ਦੇਖ ਕੇ ਫਰਮਾਉਂਦੇ, ਮੈਂ ਇਮਾਮ ਹਾਂ, ਮੈਂ ਸਮਝਦਾ, ਮੈਂ ਜਾਣਦਾ, ਤੁਹਾ ਕੋ ਡਰ ਨਹੀਂ ਲੱਗਦਾ, ਦਰਅਸਲ ਤੁਸਾਂ ਮੇਰੇ ਹੁਸੈਨ ਕੋ ਵਸਦਾ ਦੇਖ ਨਹੀਂ ਵੇ ਸਕਦੇ। ਵਾਹ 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 ਵਾਹ,
ਜੀ ਮੈਂ ਨੌਕਰਾਂ। ਦਰਅਸਲ ਤੁਸੀਂ ਮੇਰੇ ਹੁਸੈਨ ਕੁਵਸ ਦਾ ਦੇਖ ਨਹੀਂ ਵੇ ਸਕਦੇ, ਲਗਵਾਏ ਨਬੀ ਦੇ ਸਾਹਬੀਆਂ ਨੇ ਵਾਪਸ ਵੱਲੇ ਨੇ, ਹੁਸੈਨ ਅੰਦਰ ਹੈ, ਅਬੂ ਹਾਰਿਸ ਦਰਵਾਜ਼ੇ 'ਤੇ ਬਹਿ ਗਏ। ਮੈਂ ਮਸਾਹਿਬ ਬਿਲਕੁਲ ਵਹਿਣ ਦੇ ਕਰੀਬ ਹਾਂ, ਦੋ ਮਿੰਟ ਮੈਂ ਬਾਕੀ ਪੜ੍ਹਨਾ ਚਾਹੁੰਦਾ। ਹੁਸੈਨ ਮੌਲਾ ਨੇ ਬਾਬੇ ਦੀਆਂ ਰੁਨੀਆਂ ਹੋਈਆਂ ਅੱਖਾਂ ਡਿੱਠਣ ਨੇ ਤਾਂ ਛੋਟੇ ਸਿੰਨੇ 'ਚ ਪੁੱਛੇ ਨੇ, ਬਾਬਾ ਰੁਨੇ ਕਿਉਂ ਹੋ? ਫਰਮੈਂਦਨ ਮੇਰੇ ਲਾਲ ਤੇਰੇ ਦੁੱਖਾਂ ਰੁਆਏ। ਬਾਬਾ ਹੁਣ ਇਹਨਾਂ ਮੇਰੇ ਦੁੱਖਾਂ, ਹਾਂ ਹੁਸੈਨ ਤੇਰੇ ਨਾਨਾ ਦੇ ਸਾਹਬੀ ਆਏ, ਆਦਨ ਹੁਸੈਨ ਕੋ ਆਖੋ ਸ਼ੇਰ ਕੋ ਟੋਰੇ। ਬਾਬਾ ਤੁਸਾਂ ਕਿਆ ਆਖੇ? ਆਦਨ ਮੈਂ ਤਾਂ ਵਾਅਦਾ ਕਰ ਛੋੜੇ ਹੁਸੈਨ। ਆਦਨ ਬਾਬਾ ਪੁੱਛੋ ਤਾਂ ਆਈ, ਗਰੀਬ ਦਾ ਕਸੂਰ ਕਿਹੜਾ ਹੈ? ਜਿਹੜੇ ਸਮਝਦੇ ਬੈਠੇ ਨੇ ਰੋਂਦੇ ਬੈਠੇ ਨੇ, ਉਹਨਾਂ ਦੀ ਇਬਾਦਤ ਹੁੰਦੀ ਪਈ ਹੈ। ਅੱਲਾ ਗਵਾਏ ਨਹੀਂ, ਅਲੀ ਫਰਮੈਂਦੇ ਨੇ ਵੰਜ ਤੇਰੇ ਨਾਨਾ ਦੇ ਸਾਹਬੀਆਂ ਨੂੰ ਮੈਂ ਵਾਅਦਾ ਕੀਤੇ, ਵੰਜ ਵਿਦਾ ਕਰ, ਰਵਾਨਾ ਕਰ। ਪਤਾ ਨਹੀਂ ਉਹ ਬੰਦਾ ਕਿਹੜਾ ਹੈ ਜਿਹੜਾ ਹਾਏ ਨਾ ਕਰੇ ਸੀ, ਰੋਂਦਾ ਹੋਇਆ ਹੁਸੈਨ ਦਰਵਾਜ਼ੇ 'ਤੇ ਆਈ। ਤੂੰ ਮੋਮਿਨ ਹੈ, ਤੂੰ ਆਜ਼ਾਦਾਰ ਹੈ, ਤੂੰ ਹੈਵਾਨ ਦੀ ਵਫਾ ਦੇਖ। ਹੁਸੈਨ ਕੋ ਰੋਂਦਾ ਦੇਖ ਕੇ ਸ਼ੇਰ ਆਪਣੀ ਬੋਲੀ 'ਚ ਬੋਲ ਕੇ ਆਦੇ, ਮੌਲਾ ਰੋਂਦਾ ਕਿਉਂ ਹੈ? ਫਰਮੈਂਦੇ ਨੇ ਫਿਰਾਕ ਕੋ ਕਹਾ, ਤੇਰੀ ਜੁਦਾਈ ਰੁਆਏ। ਲਫਜ਼ ਫਿਰਾਕ ਜੁਦਾਈ ਆਈ ਅਤੇ ਨਕਸ਼ਾ ਤਬਦੀਲ ਥੀ ਗਏ। ਅੱਗੇ ਹੁਸੈਨ ਅੱਗੋਂ ਹੋਵੇ ਨਾ ਅਬੁਲ ਹਾਰਿਸ ਪਿੱਛੋਂ ਹੋਇਆ, ਅੱਜ ਅਬੁਲ ਹਾਰਿਸ ਅੱਗੋਂ ਹੈ, ਹੁਸੈਨ ਮੌਲਾ ਪਿੱਛੋਂ ਹਨ। ਬਤੂਲ ਦੀਆਂ ਧੀਆਂ ਦੇ ਦਰਵਾਜ਼ੇ 'ਤੇ ਆ ਕੇ ਨਾ ਸ਼ੇਰ ਨੇ ਟੱਕਰਾਂ ਮਾਰਨੀਆਂ ਸ਼ੁਰੂ ਕੀਤੀਆਂ ਨਾ। ਮੇਰੀ ਸਹਿਣ ਜ਼ੈਨਬ ਡੇ ਕੇ ਆਦੀ ਆ, ਕਲਸੂਮ ਭੈਣ ਦਰਵਾਜ਼ੇ 'ਤੇ ਜੁਲ ਕੇ, ਪਤਾ ਤਾਂ ਕਰੋ ਹੁਸੈਨ ਦਾ ਅਬੁਲ ਹਾਰਿਸ ਰੋਂਦਾ ਕਿਉਂ ਹੈ? ਸਦਕੇ ਜਾਵਾਂ, ਡੂਹੇ ਭੈਣੀ ਦਰਵਾਜ਼ੇ 'ਤੇ ਆਏ ਅਤੇ ਮੇਰੀ ਸਹਿਣ ਪੁੱਛੇ, ਅਬੁਲ ਹਾਰਿਸ ਖੈਰ ਤਾਂ ਹੈ, ਰੋਂਦਾ ਕਿਉਂ ਹੈ? ਜ਼ਮੀਨ 'ਤੇ ਟੱਕਰ ਮਾਰ ਕੇ ਆਦੇ, ਬੀਬੀ ਪੁੱਛਣਾ ਵੀਰ ਹੁਸੈਨ ਕੋਲੋਂ, ਮੇਰੇ ਕੋ ਟੁਰੇ ਦਾ ਜੋ ਹੈ, ਮੇਰਾ ਕਸੂਰ ਕਿਹੜਾ ਹੈ? ਸਈਆ ਦਾਦੇ ਨਹੀਂ, ਮੇਰੇ ਬਾਬੇ ਵਾਅਦਾ ਕੀਤੇ, ਆ ਤੇ ਕੋ ਰਵਾਨਾ ਕਰਾਂ। ਮਦੀਨੇ ਤੂੰ ਬਹਿ ਰਹੇ ਤੇ ਸ਼ੇਰ ਦੇ ਕਦਮ ਰੁਕ ਗਏ। ਆਪਣੀ ਬੋਲੀ 'ਚ ਬੋਲ ਕੇ ਆਦੇ, ਮੌਲਾ ਮੈਂ ਤੁਹਾਡੀ ਮਿੰਨਤ ਕਰਨਾ, ਮੇਰੇ ਕੋ ਦੂਰ ਨਾ ਭੇਜੋ। ਸੁਣੇ ਨਾ, ਸਾਹਮਣੇ ਆ ਜੰਗਲ 'ਚ ਮੈਂ ਟਿਕ ਪੋਨਾ, ਮੈਂ ਮੂੰਹ ਕਰ ਬਸਾਂ ਮਦੀਨੇ ਦੋ, ਵਾਅਦਾ ਹੋਇਆ ਕਦਾਂ ਮੈਂ ਕਹੀਂ ਕੋ ਕੁਝ ਨਾ ਆਖਸਾਂ, ਕਦਾਂ ਵਕਤ ਨਿਕਲ ਪਵੇ ਤੁਸਾਂ ਆਵੇ ਸੋ, ਰਲ ਕੇ ਬਹਿਵੇ ਸੋ, ਤੁਸਾਂ ਮੇਰੇ ਨਾਲ ਗਾਲੀ ਕਰਾਏ, ਮੈਂ ਤੁਹਾਡੇ ਨਾਲ, ਮੇਰੇ ਕੋ ਦੂਰ ਨਾ ਭੇਜੋ। ਸ਼ਬੀਰ ਫਰਮੈਂਦੇ ਨਹੀਂ, ਅਬੁਲ ਹਾਰਿਸ ਤਾਂ ਬੜਾ ਦੂਰ ਵੰਜਣੇ, ਸਮਝਣਾ ਟੁਰ ਵੰਜ। ਸੱਤ ਕਦਮਾਂ 'ਤੇ ਸ਼ੇਰ ਗਏ, ਗਰੀਬ ਨੇ ਸੱਜੇ ਵਾਪਸ ਇਵੇਂ ਜਿਵੇਂ ਝਿੱਕ ਦੋ ਪਾਣੀ ਆਉਂਦੇ, ਆਦੇ ਹੈ ਮੌਲਾ ਤੁਹਾਡਾ ਇਰਾਦਾ ਤਬਦੀਲ ਠੀਕ ਹੈ ਨਾ, ਮੇਰੇ ਕੋ ਨਿਵੇਂ ਨਾ ਟੁਰੇ ਦੇ। ਸਈਆ ਦਾਦੇ ਨਹੀਂ, ਮੈਂ ਤਾਂ ਕੋਈ ਟੋਰਨਾ ਹੈ, ਮੈਂ ਸੱਜੇ, ਮੈਂ ਕੋਈ ਗਾਲ ਪੁੱਛਾਂ ਤਾਂ ਦੱਸੇ ਸੇ, ਆਦੇ ਪੁੱਛੋ। ਸਈਆ ਦਾਦੇ ਦੱਸਾ, ਤੂੰ ਹੋਵੇਂ ਮੈਂ ਕਿਨੂੰ ਦੂਰ, ਮੈਂ ਹੋਵਾਂ ਤੈਂ ਕਿਨੂੰ ਦੂਰ, ਮੇਰੇ ਉੱਤੇ ਵਕਤ ਬਣੇ, ਮੈਂ ਤਾਂ ਕੋਈ ਸੱਡਾਂ, ਤੂੰ ਮੇਰੇ ਕੋ ਸੁਣਾਣ ਗਿਨਸੇ। ਇਹ ਗੱਲ ਮੈਂ ਸੁਣਵਾਉਣਾ ਚਾਹੁੰਦਾ ਤੇ ਕੋ, ਮੈਂ ਤਾਂ ਕੋਈ ਸੱਡਾਂ ਤੂੰ ਜੀ ਨਾ ਕਰਾਂ, ਮੈਂ ਤਾਂ ਕੋਈ ਸੱਡਾਂ ਤੂੰ ਮੇਰੇ ਕੋ ਸੁਜਾਣ ਗਿਨਸੇ। ਆਦੇ ਨਮਕ ਨਹੀਂ ਖਾਧਾ, ਜ਼ਰੂਰ ਸੁਣਨੇ ਸਾਂ। ਸਈਆ ਦਾਦੇ ਇਹ ਦੱਸਾ, ਜੇ ਮੇਰਾ ਕੋਈ ਭਰਾ ਸਦੀ ਸੁਣਨੇ ਸੇ, ਆਦੇ ਵਾਅਦਾ ਹੋਇਆ। ਸਈਆ ਦਾਦੇ ਜੇ ਮੇਰਾ ਕੋਈ ਪੁੱਤਰ ਸਦੀ ਸੁਜਾਣ ਗਿਨਸੇ, ਜ਼ਮੀਨ 'ਤੇ ਟੱਕਰ ਮਾਰ ਕਦੇ ਸੁਣਨੇ ਸਾਂ। ਸਹੀ ਦੱਸੋ ਤਾਂ ਸਹੀ, ਆਹਦੇ ਕਿਆ ਹੋ, ਹੁਣ ਮਾਤਮ ਕਰਨੀ ਤਾਂ ਸਰ ਚਾ। ਸਈਆ ਦਾਦੇ ਮੈਂ ਸੱਡਾਂ ਸੁਣਨੇ ਸੇ, ਮੇਰਾ ਭਰਾ ਸਦੀ ਸੁਣਨੇ ਸੇ, ਮੇਰਾ ਪੁੱਤਰ ਸਦੀ ਸੁਣਨੇ ਸੇ, ਹੁਣ ਮੇਰੇ ਨਾਲ ਵਾਅਦਾ ਕਰ, ਜੇ ਮੇਰੀ ਕੋਈ ਧੀ ਸਦੀ ਸੁਜਾਣ ਗਿਨਸੇ। ਸਦਕੇ ਸਦਕੇ ਸਦਕੇ, ਜੇ ਕੋਈ ਸ਼ਰਮ ਆਵੇ ਬੰਦਾ ਬੇਸ਼ੱਕ ਨਾ ਰਹੋ, ਜੀ ਨਾ ਕਰਾਂ, ਜੀ ਨਾ ਕਰਾਂ, ਜੇ ਮੇਰੀ ਕੋਈ ਧੀ ਸਦੀ ਸੁਜਾਣ ਗਿਨਸੇ, ਧੀ ਸਦੀ ਸੁਜਾਣ ਗਿਨਸੇ, ਜ਼ਮੀਨ 'ਤੇ ਟੱਕਰ ਮਾਰ ਕੇ ਆਦੇ, ਮੌਲਾ ਦੱਸੋ ਤਾਂ ਸਹੀ, ਤੁਸੀਂ ਆਖਦੇ ਕਿਆ ਹੋ? ਮੇਰਾ ਜਿਗਰ ਫਟਦੇ। ਸਈਆ ਦਾਦੇ ਹੁਣ ਟੁਰ ਵੰਜ, ਤਿਬੇ ਕਰਬਲਾ ਤੇ ਦੇਰੇ ਲਾ, 61 ਹਿਜਰੀ ਹੋ ਸੀ, ਮੁਹਰਮ ਦਾ ਮਹੀਨਾ ਹੋ ਸੀ, 10ਵੀਂ ਦਾ ਡੀ ਹੋ ਸੀ, ਦੀਗਰ ਦਾ ਟਾਈਮ ਹੋ ਸੀ, ਮੇਰੀ ਨਿੱਕੀ ਧੀ ਮਸੂਮਾ ਸਦੇ ਸੀ, ਆ ਲਗਾ ਜ਼ਰੂਰ ਆਵੇਂ। ਤੁਰ ਗਿਆ ਅਬੁਲ ਹਾਰਿਸ, ਛੁੱਟ ਗਈ ਗਰੀਬ ਤੂੰ ਮਦੀਨਾ, ਇਹਰਾਮ ਤਬਦੀਲ ਥੀ ਗਏ, ਮੁਸਲਿਮ ਸ਼ਹੀਦ ਥੀ ਗਏ, ਦੋ ਮੁਹਰਮ ਕੋ ਕਰਬਲਾ ਪਹੁੰਚ ਗਏ, 7ਵੀਂ ਕੋ ਪਾਣੀ ਬੰਦ ਥੀ ਗਏ, 9ਵੀਂ ਕੋ ਫੌਜਾਂ ਦੇ ਬਦਲ ਵੇੜ ਗਏ, 10ਵੀਂ ਦਾ ਡੀ ਚੜ ਪਈ, ਬਾਗੇ ਬਤੂਲ ਤੇ ਲੋਟੀ ਪਾਏ ਗਈ, ਹੁਸੈਨ ਦਾ ਅਕਬਰ ਟੁਰ ਗਏ, ਗਾਜ਼ੀ ਟੁਰ ਗਏ, ਕਾਸਿਮ ਟੁਰ ਗਏ, ਉਹਨੂੰ ਮੁਹੰਮਦ ਟੁਰ ਗਏ, ਅਸਗਰ ਕੋ ਤੀਰ ਲੱਗੇ, ਭਜਦੇ ਘੋੜੇ ਤੋਂ ਗਰੀਬ ਲਹਿ ਗਏ, 13 ਜ਼ਰਬਾਂ ਦੇ ਨਾਲ ਸ਼ਹੀਦ ਹੋ ਗਏ। ਅੱਲਾ ਜਾਣੇ ਕਿਹੋ ਜਿਹਾ ਮਸਾਹਿਬ ਸੁਣ ਕੇ ਰੋਵਣ ਦਾ ਆਦੀਏ, ਸ਼ਹਾਦਤ ਹੁਸੈਨ ਤੋਂ ਬਾਅਦ ਸਿਮਰੜੇ, ਕਿਆ ਦੇ ਉਮਰ ਸਾਦ, ਅਸਾਂ ਹੁਣ ਥੱਕ ਪਿਆ ਏ, ਹੁਣ ਘੋੜਿਆਂ ਤੋਂ ਜ਼ੀਨਾ ਲਹਾਉਂ, ਇਹ ਕੁੱਤੇ ਦਾ ਬੱਚਾ ਦੇਖ ਕੇ ਆਦੇ, ਹਾਲੀ ਇੱਕ ਕਮਰਾਂ ਦੇ ਨੀ ਕਰਕੇ, ਗਰੀਬ ਦੀ ਲਾਜ ਤੇ ਘੋੜੇ ਭਜਾਓ, ਕੱਲ ਭੇੜ ਆਵੇ ਤਾਂ ਸੁਜਾਣ ਸਕੇ। ਥੱਕੇ ਨਹੀਂ ਨਾ, ਥੱਕੇ ਨਹੀਂ,
ਅੱਲਾ ਗਵਾਏ ਨਾ ਇਰਾਦਾ ਕੀਤੇ ਲਾਸ਼ਾਂ ਦੇ ਘੋੜੇ ਵਜਾਉਂ ਇੱਕ ਦਸਤਾ ਫੌਜ ਦਾ ਵੱਧ ਗਿਆ ਦੇ ਖਬਰਦਾਰ ਹੋਰ ਸਾਰਾ ਸਰਦਾਰ ਆਸਾ ਹੋਰ ਦੀ ਲਾਸ਼ ਤੇ ਘੋੜੇ ਨਾ ਵਜਾਵਾਂ ਡੇ ਸੂ ਜ਼ਾਲਿਮਾਂ ਦੇ ਚਾਗਿਨ ਹੋਰ ਦੀ ਲਾਸ਼ ਇਹਨਾਂ ਵੱਤ ਇਰਾਦਾ ਕੀਤੇ ਲਾਸ਼ਾਂ ਦੇ ਘੋੜੇ ਵਜਾਉਂ ਰੋਜ਼ਾ ਦਸਤਾ ਫੌਜ ਦਾ ਵੱਧ ਗਿਆ ਦੇ ਖਬਰਦਾਰ ਉਮੁਲ ਬਨੀਨ ਸਾਡੇ ਕਬੀਲੇ ਦੀ ਆਈ ਅਸਾਂ ਅੱਬਾਸ ਦੀ ਲਾਸ਼ ਤੇ ਘੋੜੇ ਨਾ ਵਜਾਵਾਂ ਡੇ ਸੂ ਜ਼ਾਲਿਮਾਂ ਦੇ ਚਾਗਿਨ ਗਾਦੀ ਦੀ ਲਾਸ਼ ਅੱਲਾ ਗਵਾਏ ਅੱਬਾਸ ਦੀ ਲਾਸ਼ ਚਵਣ ਲੱਗੀਏ ਹੁਸੈਨ ਦੀ ਸਕੀਨਾ ਦਰ ਖੈਮਾ ਤੇ ਜਾਣ ਪਈ ਆ ਸਕੀਨਾ ਦਾ ਝੰਡਾ ਅੱਬਾਸ ਦੀਆਂ ਧੀਆਂ ਡੇਕਿਆ ਦਿਨ ਸਰਦਾਰ ਦੀ ਬਚੜੀ ਜਾਣ ਕਿਉਂ ਪਈਏ ਰੋ ਕਿਆ ਦੀ ਯੋਰ ਮਾਂ ਨੇ ਮੇਰੇ ਬਾਬੇ ਕੋ ਹਰ ਕੋਈ ਛੋੜਿਆ ਲੇਕਿਨ ਤੁਹਾਡਾ ਬਾਬਾ ਗਾਦੀ ਨਾ ਛੋੜਿਆ ਅੱਬਾਸ ਦੀਆਂ ਧੀਆਂ ਡੇਕਿਆ ਦੇ ਨੌਕਰਾਂ ਤੇ ਬਾਅਦ ਨਾਰਾਜ਼ ਸਿਵਾਏ ਪਹਿਲੇ ਮਕਤਲ ਵਾਲੇ ਪਾਸੇ ਨਿਗਾਹ ਕਰ ਰੋਣੀ ਤਾਂ ਡੇਕ ਮੈਂ ਦੋ ਸਕੀਨਾ ਨਿਗਾਹ ਕੀਤੀ ਆਈ ਕਿਆਮਤ ਦਾ ਮੰਜ਼ਰ ਹੈ ਗਾਦੀ ਦੀ ਲਾਸ਼ ਸਾਰਾ ਲੇ ਪਾਸੋ ਚੇਂਦਨ ਪੇਰਾਂ ਵਾਲੇ ਪਾਸੋ ਜਾਣ ਪਾਉਂਦੀ ਏ ਪੇਰਾਂ ਵਾਲੇ ਪਾਸੋ ਚੇਂਦਨ ਅੱਬਾਸ ਦੀ ਲਾਸ਼ ਸਾਰਾ ਲੇ ਪਾਸੋ ਜਾਣ ਪਾਉਂਦੀ ਏ ਕੱਟੇ ਹੋਏ ਗੱਲ ਚਵਾ ਦਿੰਦੀ ਅੱਲਾ ਦਾ ਨਾ ਏਵੇ ਮੇਰੀ ਲਾਸ਼ ਤੇ ਬੇਸ਼ੱਕ ਘੋੜੇ ਭਜਾਓ ਹੁਸੈਨ ਦੀ ਲਾਸ਼ ਬਮਾਲੀ ਤੋਂ ਭਜਾਓ ਛੱਕਾ ਬੈਠੇ ਤੋਂ ਅੱਲਾ ਗਵਾਏ ਨਿਕਲਨੇ ਆਏ ਸੈਯਦਾ ਦਾ ਵਾਰਿਸ ਨਿਕਲਨੇ ਆਏ ਵਾਰੇ ਜ਼ਮੀਨਦਾਰੀ ਨੀ ਲਾਸ਼ਾਂ ਬਾਕੀ ਬਚ ਗਏ ਨੀ ਤਰਾਏ ਲਾਸ਼ਾਂ ਹੁਸੈਨ ਅਕਬਰ ਤੇ ਅਸਗਰ ਕਾਸਿਮ ਦੀ ਲਾਸ਼ ਤੇ ਪਹਿਲੇ ਘੋੜੇ ਵੜ ਗਿਆ ਜ਼ਾਲਿਮਾਂ ਦੇ ਹੁਣ ਭਜਾਓ ਘੋੜੇ ਹੁਣ ਇਹਨਾਂ ਦਾ ਕੋਈ ਵਾਰਿਸ ਨੀ ਰਹਿ ਗਿਆ ਘੋੜੇ ਭੱਜਣ ਲੱਗੇ ਦਰੇ ਖੈਮਾਂ ਦੇ ਉੱਤੇ ਸੈਦਾਂ ਦੀ ਦਾਈ ਜਾਣ ਪਈ ਆ ਹੱਕਲ ਮਾਰ ਗਿਆ ਦੀ ਅਲੀ ਦੀਦੀ ਵਸ ਲੱਗਦੀ ਤਲਾ ਉੱਡੇ ਤੜੇ ਬਿਹਰਾ ਦੀ ਲਾਸ਼ ਤੇ ਘੋੜੇ ਪੇ ਭੱਜਦੇ ਨੀ ਸੈਣਾ ਦੀ ਸਕੀਨਾ ਜਲਦੀ ਕਰ ਟਿੱਬੇ ਤੇ ਚੜ ਜੰਗਲ ਦਾ ਮੂੰਹ ਕਰ ਤੇ ਬਾਬੇ ਦੇ ਸ਼ੇਰ ਕੋ ਸੜ ਮਾਰ ਅੱਲਾ ਗਵਾਏ ਸਕੀਨਾ ਹਕਲ ਮਾਰ ਗਿਆ ਦੀ ਅਬੁਲ ਹਾਰੇ ਤੋੜੇ ਹੁਣ ਦਾਇਆ ਵਿਹਾ ਅਬੁਲ ਹਾਰੇ ਦਾ ਨਾਮ ਨਾ ਸ਼ੇਰ ਨੇ ਜੰਗਲ ਛੋੜੀ ਮਿੱਟੀਆਂ ਤੇ ਜੰਨਦਾ ਦੇ ਜ਼ਮੀਨ ਤੇ ਟੱਕਰ ਮਾਰ ਗਿਆ ਦੇ ਹੁਸੈਨ ਦੀਦੀ ਊਂ ਵੇਲੇ ਛੱਡੇ ਜਦੋਂ ਬਾਬਾ ਮਾਰੀ ਆ ਗਈ ਆਈ ਊਂ ਵੇਲੇ ਛੱਡੇ ਜਦੋਂ ਯਤੀਮ ਹੋ ਗਈ ਅਲਾ ਲਨਤੁਲਾਹ ਅਲਕੋ ਮਿਸਾ ਬਾਈ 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 ਬਾਈ